राग गौड़ी भगत कबीर जी गौड़ी। गज नव गज दस गज 21 पुरिया एक तनाई 60 सूत नवखंड 72 पाठ लगो अधकाई गई बनावन माहो कर छोड़िए जाए जलाहो। रहाओ। वाहिगुरु जी का खालसा वाहिगुरु जी की फतेह। गज नव ये नवा गज है। ये वो गज हैगा ਜਿਹੜਾ ਗੁਰਬਾਣੀ ਦੇ ਉਪਦੇਸ਼ ਨੂੰ ਸਮਝ ਕੇ ਬਣਾਇਆ ਗਿਆ ਹੈਗਾ। ਮਨ ਮੇਰੋ ਗਜ ਜਿਹਬਾ ਮੇਰੀ ਕਾਤੀ ਮੱਪ ਮੱਪ ਕਾਟੋ ਜਮ ਕੀ ਫਾਸੀ। ਇਸ ਸ਼ਬਦ ਵਿੱਚ ਜਿਹੜਾ ਗਜ ਹੈਗਾ ਉਹ ਮਨ ਨੂੰ ਕਿਹਾ ਗਿਆ ਹੈਗਾ ਤੇ ਜਿਹਬਾ ਮੇਰੀ ਕਾਤੀ। ਜਿਹਬਾ ਜਿਹੜੀ ਹੈਗੀ ਆ, ਜਿਹੜੀ ਸੁਰਤ ਹੈਗੀ ਆ, ਜਿਹੜੀ ਬੁੱਧੀ ਆ, ਜਿਹੜੀ ਅਕਲ ਆ, ਜਿਹੜੀ ਜੋਤ ਆ, ਉਹਨੂੰ ਕਾਤੀ ਕਿਹਾ ਗਿਆ। ਹੁਣ ਜਿਹੜੀ ਕਾਤੀ ਹੈਗੀ ਸੱਚ ਕੀ ਕਾਤੀ ਸੱਚ ਸਭ ਸਾਰ ਘਾੜਤ ਤਿਸਕੀ ਅਪਰਪਾਰ। ਜਿਹੜੀ ਕਾਤੀ ਵੀ ਹੈਗੀ ਉਹ ਵੀ ਸੱਚ ਵਾਲੀ ਹੈ। ਸੱਚ ਵਾਲੀ ਕਾਤੀ ਦਾ ਮਤਲਬ ਹੈਗਾ ਕਿ ਜਿਹਨੂੰ ਸੱਚ ਦਾ ਗਿਆਨ ਹੈਗਾ ਉਸ ਗਿਆਨ ਦੀ ਰੌਸ਼ਨੀ ਵਿੱਚ ਕਿਸੇ ਚੀਜ਼ ਨੂੰ ਪਰਖਣਾ ਹੈ। ਜਿਹਦੇ ਕੋਲ ਸੱਚ ਵਾਲੀ ਕਾਤੀ ਹੈਗੀ ਆ, ਕਹਿੰਦਾ ਮੱਪ ਮੱਪ ਕਾਟੋ ਜਮ ਕੀ ਫਾਸੀ। ਜਮ ਦੀ ਫਾਸੀ ਜਿਹੜੀ ਉਹ ਮਿਣ ਮਿਣ ਕੇ ਕੱਟਦਾ ਹੈਗਾ। ਜਦੋਂ ਆਪਾਂ ਗੁਰਬਾਣੀ ਦੇ ਗਿਆਨ ਨੂੰ ਸਮਝਦੇ ਹਾਂ ਤੇ ਫਿਰ ਆਪਾਂ ਗੁਰਬਾਣੀ ਦੀ ਕਸਵੱਟੀ 'ਤੇ ਲਾ ਕੇ ਦੇਖਦੇ ਹਾਂ ਕਿ ਜੋ ਪ੍ਰਚਾਰ ਚੱਲ ਰਿਹਾ ਹੈ ਜਾਂ ਜੋ ਆਪਾਂ ਸ਼ੁਰੂ ਤੋਂ ਸੁਣਦੇ ਆਏ ਬਚਪਨ ਤੋਂ ਹੁਣ ਤੱਕ, ਫਿਰ ਜਦੋਂ ਗੁਰਬਾਣੀ ਦੀ ਕਸਵੱਟੀ 'ਤੇ ਲਾ ਕੇ ਦੇਖਦੇ ਹਾਂ ਤਾਂ ਉਹ ਪੂਰਾ ਨਹੀਂ ਉਤਰਦਾ, ਕਿਉਂਕਿ ਉਹਦੇ ਵਿੱਚ ਝੂਠੀਆਂ ਮੱਤਾਂ ਦਾ ਗਿਆਨ ਹੈ। ਹੁਣ ਜਿਹੜਾ ਗਜ ਹੈਗਾ ਗੁਰਬਾਣੀ ਅਨੁਸਾਰ ਗਜ ਮਨ ਨੂੰ ਕਿਹਾ ਗਿਆ ਹੈਗਾ ਅਤੇ ਮਨ ਨੂੰ ਜਦੋਂ ਸੱਚ ਦੀ ਸਮਝ ਆਉਂਦੀ ਹੈ, ਗਿਆਨੇ ਕੀ ਵੱਢਣੀ ਮਨੂਆ ਹਾਥ ਲੈ ਕਾਤਰਤਾ ਕੁਤਬਾਰ ਬੁਹਾਰੇ। ਹੁਣ ਜਦੋਂ ਬੁੱਧੀ ਜਿਹੜੀ ਅਕਲ ਉਹ ਜਾਗਦੀ ਆ ਅਤੇ ਫਿਰ ਉਹ ਜਿਹੜੀ ਕਾਇਰਤਾ ਹੁੰਦੀ ਹੈ, ਜਿਹੜੇ ਵਿਕਾਰ ਹੁੰਦੇ ਆ ਆਪਣੇ ਵਿੱਚ, ਉਹਨੂੰ ਬਾਹਰ ਸੁੱਟ ਦਿੰਦੀ ਹੈ। ਉਹਦੇ ਨਾਲ ਇਸ ਚੀਜ਼ਾਂ ਦੀ ਸਮਝ ਆਉਂਦੀ ਹੈ ਕਿ ਨਵਾਂ ਗਜ ਕਿਹੜਾ ਹੈਗਾ। ਬ੍ਰਹਮ ਗਿਆਨੀ ਕੇ ਮਨ ਪ੍ਰਗਾਸ ਜੈਸੇ ਧਰ ਉੱਪਰ ਆਕਾਸ਼। ਜਿਹੜਾ ਬ੍ਰਹਮ ਗਿਆਨੀ, ਜਿਹਨੂੰ ਬ੍ਰਹਮ ਦਾ ਗਿਆਨ ਹੁੰਦਾ ਹੈਗਾ, ਉਹਦੇ ਮਨ ਵਿੱਚ ਪ੍ਰਗਾਸ ਹੁੰਦਾ ਹੈ। ਕਹਿੰਦੇ ਜਿੰਨਾ ਧਰਤੀ ਦੇ ਉੱਪਰ ਆਕਾਸ਼ ਹੈਗਾ। ਹੁਣ ਇੰਨੇ ਕੱਪੜੇ ਦੀ ਜਿਹੜੀ ਸਮਝ ਆਉਣੀ ਚਾਹੀਦੀ ਹੈ, ਇਹ ਜਿਹੜਾ ਮਾਇਆ ਦਾ ਗਿਆਨ ਇਹਦੀ ਸਮਝ ਆਉਣੀ ਚਾਹੀਦੀ ਹੈ। ਫਿਰ ਇਹ ਜਿਹੜਾ ਗਜ ਨਵਾਂ ਗਜ ਬਣ ਜਾਂਦਾ ਹੈ ਅਤੇ ਨਵਾਂ ਇਹ ਦੁਬਾਰਾ ਬਣ ਜਾਂਦਾ ਹੈਗਾ ਅਤੇ ਇਹ ਇੱਕ ਹੋ ਜਾਂਦਾ ਹੈਗਾ। ਹੁਣ ਜਦੋਂ ਮਨ ਜਿਹੜਾ ਉਹ ਗਜ ਵਾਂਗੂ, ਗਜ ਜਿਹੜਾ ਹੁੰਦਾ ਉਹ ਇੱਕ ਤਾਂ ਮੈਜਰਮੈਂਟ ਕਰਨ ਵਾਲਾ ਫੀਤਾ ਹੁੰਦਾ ਹੈਗਾ, ਪੇਪਰ ਦਾ ਜਾਂ ਪਲਾਸਟਿਕ ਦਾ ਹੋ ਸਕਦਾ ਹੈ, ਪਰ ਜਿਹੜਾ ਗਜ ਉਹ ਲੋਹੇ ਦਾ ਹੁੰਦਾ ਸੀ, ਬਿਲਕੁਲ ਸਿੱਧਾ ਹੁੰਦਾ ਸੀ। ਇਸੇ ਤਰ੍ਹਾਂ ਜਦੋਂ ਇਹ ਜਿਹੜਾ ਮਨ ਗਜ ਵਾਂਗੂ ਸਿੱਧਾ ਹੋ ਜਾਂਦਾ ਹੈ, ਡੰਡੌਤ ਬੰਧਨ ਅਨਕਵਾਰ ਸਰਵ ਕਲਾ ਸਮਰੱਥ। ਡੰਡੌਤ ਬੰਧਨ ਦਾ ਮਤਲਬ ਵੀ ਜਦੋਂ ਮਨ ਸਿੱਧਾ ਡੰਡੇ ਵਾਂਗੂ ਹੋ ਜਾਂਦਾ ਹੈਗਾ। ਕਾ ਕਰੋ ਜਾਤੀ ਕਾ ਕਰੋ ਪਾਤੀ ਰਾਮ ਕੋ ਨਾਮ ਜਪੋ ਦਿਨ ਰਾਤੀ। ਕਹਿੰਦੇ ਕੀ ਕਰਨਾ ਹੈ ਜਾਤੀ ਨੂੰ ਅਤੇ ਕੀ ਕਰਨਾ ਹੈ ਪਾਤੀ ਨੂੰ। ਹੁਣ ਜਿੰਨਾ ਚਿਰ ਆਪਣੀ ਜਿਹੜੀ ਬੁੱਧੀ ਹੈ ਜਾਂ ਮਨ ਉਹ ਸਰੀਰ ਨੂੰ ਮੰਨੀ ਜਾਂਦਾ ਕਿ ਮੈਂ ਸਰੀਰ ਹੈ ਅਤੇ ਬੁੱਧੀ ਵੀ ਫਿਰ ਉਹਦੇ ਪਿੱਛੇ ਲੱਗੀ ਹੋਈ ਹੈ, ਉਹਦਾ ਦੋਨਾਂ ਦਾ ਕੋਈ ਬਹੁਤਾ ਫਾਇਦਾ ਨਹੀਂ ਹੈ। ਪਰ ਜਦੋਂ ਮਨ ਗਜ ਵਾਂਗੂ ਸਿੱਧਾ ਹੋ ਜਾਂਦਾ ਫਿਰ ਰਾਮ ਕੋ ਨਾਮ ਜਪੋ ਦਿਨ ਰਾਤ। ਫਿਰ ਰਾਮ ਦਾ ਨਾਮ ਇਹ ਦਿਨ ਰਾਤ ਸਮਝਦਾ ਹੈਗਾ। ਹੁਣ ਕਹਿੰਦੇ ਇਹ ਜਿਹੜੀ ਪੁਰੀ ਹੈਗੀ ਆ ਉਹ ਇੱਕੋ ਹੀ ਜਿਹੜੀ ਕਨਾਤ ਕਹਿ ਲਓ ਜਾਂ ਇੱਕੋ ਹੀ ਤੰਬੂ ਦੇ ਥੱਲੇ ਤਨ ਤ੍ਰਿਭਵਨ ਮੈਂ ਰਹਿਓ ਸਮਾਈ ਜੋ ਤ੍ਰਿਭਵਨ ਤਨ ਮਾਹੇ ਸਮਾਵਾ ਤਤੇ ਤਤ ਮਿਲਿਆ ਸੱਚ ਪਾਵਾ। ਹੁਣ ਪਹਿਲਾਂ ਮਨ ਬੁੱਧੀ ਅਤੇ ਚਿੱਤ, ਬੁੱਧੀ ਮਨ ਪਿੱਛੇ ਲੱਗੀ ਹੈ, ਚਿੱਤ ਦੀ ਇੱਛਾ ਹੈਗੀ ਆ ਏਕਾਸ ਸੱਚ ਦਾ ਗਿਆਨ ਲੈਣ ਦੀ। ਇਸ ਕਰਕੇ ਇਹਨਾਂ ਦਾ ਤਾਲਮੇਲ ਨਹੀਂ ਬੈਠਦਾ। ਹਿਰਦਾ ਹੈਗਾ ਉਹ ਤਿੰਨਾਂ ਭਾਵਨਾ ਵਿੱਚ ਸਮਾਇਆ ਹੋਇਆ ਰਹਿੰਦਾ ਹੈਗਾ। ਦੁਆਪਰ ਤ੍ਰੇਤਾ ਕਲਯੁਗ, ਇਹ ਤਿੰਨ ਤਰ੍ਹਾਂ ਦੇ ਵਿਚਾਰ ਇਹ ਘੁੰਮਦੇ ਰਹਿੰਦੇ ਆ, ਕਿਉਂਕਿ ਇਹ ਤਿੰਨ ਗੁਣਾਂ ਵਿੱਚ ਫਸਿਆ ਹੈਗਾ। ਤਿੰਨ ਗੁਣਾਂ ਵਾਲੀ ਮਾਇਆ ਦੇ ਵਿੱਚ ਫਸਿਆ ਹੈਗਾ, ਉਹਨੂੰ ਸੱਚ ਮੰਨਦਾ ਹੈਗਾ, ਇਹਨਾਂ ਚੀਜ਼ਾਂ ਪਿੱਛੇ ਭੱਜਦਾ ਹੈਗਾ। ਪਰ ਜਦੋਂ ਕਹਿੰਦੇ ਇਹ ਜੋ ਤ੍ਰਿਭਵਨ ਤਨ ਮਾਹੇ ਸਮਾ, ਜੋ ਤਿੰਨੇ ਇਹ ਇੱਕ ਹੋ ਜਾਂਦੇ ਆ, ਤਤੇ ਤਤ ਮਿਲਿਆ ਸੱਚ ਪਾਵਾ। ਫਿਰ ਮਨ ਅਤੇ ਚਿੱਤ ਜਦੋਂ ਮਿਲ ਜਾਂਦੇ ਹਨ ਸੱਚ ਦੀ ਸਮਝ ਆ ਜਾਂਦੀ ਹੈ। ਤਾਂ ਇੱਕ ਈਸ ਦਾ ਮਤਲਬ ਹੁੰਦਾ ਜਿਹਨੂੰ ਸੱਚ ਦੀ ਸਮਝ ਆ ਜਾਏ, ਆਪਣੇ ਮੂਲ ਦੀ ਸਮਝ ਆ ਜਾਏ। ਹੁਣ ਕਿਉਂਕਿ ਚਿੱਤ ਤਾਂ ਪਹਿਲਾਂ ਹੁਕਮੀ ਬੰਦਾ ਸੀ ਅਤੇ ਮਨ ਵੀ ਹੋ ਗਿਆ, ਦੋਨਾਂ ਦੇ ਵਿਚਾਰਧਾਰਾ ਇੱਕ ਹੋ ਗਈ ਤਾਂ ਇਹ ਇੱਕ ਈਸ ਬਣ ਜਾਂਦਾ ਹੈ। ਪੁਰੀਆ ਏਕ ਤਨਾਈ। ਫਿਰ ਇੱਕ ਪੁਰੀ ਦੇ ਵਿੱਚ ਇਹ ਤਿੰਨੇ ਹੀ ਜਿਹੜਾ ਹੈਗਾ ਤ੍ਰਿਤੀਆ ਤੀਨੇ ਸਮ ਕਰ ਲਿਆਵੇ ਆਨੰਦ ਮੂਲ ਪਰਮ ਪਦ ਪਾਵੇ। ਹੁਣ ਜਦੋਂ ਤਿੰਨਾਂ ਨੂੰ ਆਪਾਂ ਬਰਾਬਰ ਕਰ ਲੈਂਦੇ, ਭਾਵ ਤਿੰਨਾਂ ਦੀ ਜਿਹੜੀ ਵਿਚਾਰਧਾਰਾ ਹੈਗੀ ਸੂਟਾ ਪੜਾਵਤ ਗਣਕਾ ਤਰੀ। ਹੁਣ ਜਦੋਂ ਸੂਟਾ ਜਿਹੜਾ ਹੈਗਾ ਮਨ, ਇਹਨੂੰ ਸਮਝਾਉਂਦੀ ਬੁੱਧੀ ਨੂੰ ਅਕਲ ਆ ਜਾਂਦੀ ਹੈ ਅਤੇ ਬੁੱਧੀ ਮਨ ਨੂੰ ਮਨਾ ਲੈਂਦੀ ਹੈਗੀ ਆ ਤ੍ਰਿਤੀਆ ਤੀਨੇ ਸਮ ਕਰ ਲਿਆਵੇ ਆਨੰਦ ਮੂਲ ਪਰਮ ਪਦ ਪਾਵੇ। ਫਿਰ ਜਿਹੜੀ ਇਹਦੀ ਵਿਚਾਰਧਾਰਾ ਜਦੋਂ ਇੱਕ ਹੋ ਜਾਂਦੀ ਤਾਂ ਆਨੰਦ ਮੂਲ ਪਰਮ ਪਦ ਪਾਵੇ। ਫਿਰ ਇਹ ਪਰਮ ਪਦ ਨੂੰ ਦੀ ਪ੍ਰਾਪਤੀ ਕਰ ਲੈਂਦੀ ਹੈ।
60 सूत नवखंड 72 पाठ लगो अधिकाई। दया कपा संतोख सूत जत गंढी 7 वट। हुण इहदे कोल दया दी कपा हैगी है, संतोख दा सूत हैगा, नवखंड 72 72 दा मतलब 72 नाड़ियां दी गल नहीं है, जां 72 गिणती वाला नहीं है, ये 72 हैगा। पाठ लगो अधिकाई। फिर इन्हां कोल जिहड़ा सूत हुंदा है वो सच दा ही सूत हुंदा है, नवां ही खंड हैगा, श्रेष्ठ खंड हैगा, तेनू श्रेष्ठ ਗਿਆਨ ਇਹਦੇ ਵਿੱਚੋਂ ਫਿਰ ਪੈਦਾ ਹੁੰਦਾ ਹੈ। ਪਰ ਜਿੰਨਾ ਚਿਰ ਇਹਨੂੰ ਸੱਚ ਦਾ ਗਿਆਨ ਨਹੀਂ ਹੁੰਦਾ, ਜਿੰਨਾ ਚਿਰ ਬੁੱਧੀ ਬਾਹਰਮੁਖੀ ਹੈਗੀ ਆ ਤੇ ਤਾਣਾ ਬਾਣਾ ਬੁਣਦੀ ਹੈ, ਇੱਕ ਕਦਮ ਅੱਗੇ ਜਾਂਦੀ ਹੈ, ਇੱਕ ਕਦਮ ਪਿੱਛੇ ਚਲੇ ਜਾਂਦੀ ਹੈ, ਕਿਉਂਕਿ ਇਹਨੇ ਆਪਣੇ ਸੱਚ ਨੂੰ ਛੱਡਿਆ ਹੋਇਆ ਹੈ। ਜਿੰਨਾ ਚਿਰ ਆਪਣਾ ਮਨ ਬਾਹਰਮੁਖੀ ਹੈ ਤੇ ਉਸ ਕਰਕੇ ਇੱਥੇ ਬਾਹਰ ਭਟਕਦੀ ਰਹਿੰਦੀ ਹੈ। ਬਾਹਰ ਭਟਕਣ ਕਰਕੇ ਜਿਹੜਾ ਸੰਸਾਰ ਦੀਆਂ ਜਿਹੜੀਆਂ ਚੀਜ਼ਾਂ ਜਿਨ੍ਹਾਂ ਦੀ ਐਗਜ਼ਾਮਪਲ ਦਿੱਤੀ ਗਈ ਹੈ ਉਹਨਾਂ ਦੇ ਅਨੁਸਾਰ ਹੀ ਅਰਥ ਕਰਨ ਦੀ ਕੋਸ਼ਿਸ਼ ਕਰਦੀ ਹੈ, ਕਿਉਂਕਿ ਪੀਸਤ ਪੀਸਤ ਚਾਬਿਆ ਸੋਈ ਨਿਭਿਆ ਸਾਥ। ਜਦੋਂ ਆਪਾਂ ਗੁਰਬਾਣੀ ਨੂੰ ਸਮਝਣਾ ਸ਼ੁਰੂ ਕਰਦੇ ਹਾਂ, ਇੱਕ ਸ਼ਬਦ ਨੂੰ ਪਹਿਲਾਂ ਸਮਝਦੇ ਫਿਰ ਦੂਸਰੇ ਸ਼ਬਦ ਤੋਂ ਦੇਖਦੇ ਹਾਂ ਵੀ ਕੀ ਇਹ ਜਿਹੜੀ ਗੱਲ ਠੀਕ ਹੈ। ਜਦੋਂ ਸਾਰੇ ਸ਼ਬਦ ਉਸ ਗੱਲ ਦੀ ਪ੍ਰੋੜਤਾ ਕਰਦੇ ਫਿਰ ਆਪਾਂ ਨੂੰ ਸਮਝ ਲੱਗਦੀ ਕਿ ਹਾਂ ਜਿਹੜੀ ਸਮਝ ਆ ਰਹੀ ਸਹੀ ਹੈ। ਗਈ ਬਣਾਵਨ ਮਾਹੋ ਕਰ ਛੋਡੀਏ ਜਾਏ ਜਲਾਹੋ। ਹੁਣ ਜਿਹੜੀ ਬੁੱਧੀ ਹੈਗੀ ਆ ਉਹ ਪਹਿਲਾਂ ਤਾਂ ਤਾਣਾ ਬਾਣਾ ਤਜਿਓ ਕਬੀਰ, ਪਹਿਲਾਂ ਤਾਂ ਕਦੇ ਹੁਕਮ ਪਿੱਛੇ ਲੱਗਦੀ ਸੀ, ਕਦੇ ਆਪਣੀ ਮਨ ਮਰਜ਼ੀ ਕਰ ਲੈਂਦੀ ਸੀ, ਤਾਂ ਇਸ ਤਰ੍ਹਾਂ ਉਹ ਤਾਣਾ ਬਾਣਾ ਬੁਣਦੀ ਸੀਗੀ, ਗਈ ਬਣਾਵਨ ਮਾਹੋ। ਪਰ ਹੁਣ ਜਦੋਂ ਇਹਨੂੰ ਸਮਝ ਪਈ ਹੈਗੀ ਆ, ਆਪਣੇ ਹਿਰਦੇ ਵਿੱਚ ਵਿਚਾਰ ਕਰਦੀ, ਘਰ ਛੋਡੀਏ ਜਾਏ ਜਲਾਹੋ। ਜਲਾਹੋ ਦਾ ਮਤਲਬ ਹੈ ਜੋ ਲਾਹਾ ਲੈਂਦਾ ਹੈ, ਜੋ ਸੱਚ ਨੂੰ ਸਮਝਦਾ ਹੈਗਾ। ਪਹਿਲਾਂ ਤਾਂ ਇਹਨੇ ਘਰ ਛੋੜਿਆ ਹੋਇਆ ਸੀ ਜਦੋਂ ਇਹ ਬਾਹਰ ਲੱਭਦਾ ਫਿਰਦਾ ਸੀਗਾ, ਜਦੋਂ ਆਪਣਾ ਧਿਆਨ ਬਾਹਰਮੁਖੀ ਮਾਇਆ ਦੀਆਂ ਛਾਵਾਂ ਵਿੱਚ ਹੈਗਾ, ਆਪਾਂ ਨੂੰ ਲੱਗਦਾ ਕਿ ਰੱਬ ਬਾਹਰ ਹੈਗਾ ਤੇ ਆਪਾਂ ਬਾਹਰ ਲੱਭਦੇ ਫਿਰਦੇ ਸੀ ਤੇ ਘਰ ਛੱਡਿਆ ਹੋਇਆ ਸੀ। ਘਰ ਜਿਹੜਾ ਹੈਗਾ, ਘਰ ਹਿਰਦੇ ਨੂੰ ਕਿਹਾ ਗਿਆ ਹੈਗਾ। ਜੇ ਸੰਸਾਰੀ ਸ਼ਬਦਾਂ ਵਿੱਚ ਆਪਦਾ ਉਹ ਘਰ ਆਪਾਂ ਜਿਹੜਾ ਕਿਸੇ ਦਾ ਵੀ ਮਿੱਟੀ ਪੱਥਰ ਜੋ ਜਿਹੜੀ ਵੀ ਚੀਜ਼ ਦੀ ਕੋਈ ਛੰਨ ਬਣਾਈ ਹੈ ਉਹ ਸਾਰੇ ਘਰ ਸੰਸਾਰੀ ਘਰ ਉਹ ਬਾਹਰਮੁਖੀ ਘਰ ਹੈ। ਪਰ ਜਿਹੜਾ ਗੁਰਬਾਣੀ ਅਨੁਸਾਰ ਘਰ ਉਹ ਹਿਰਦੇ ਨੂੰ ਹੈ, ਸਰੀਰ ਘਰ ਵਿੱਚ ਹੈ। ਤੈਨੂੰ ਜਦੋਂ ਛੱਡਿਆ ਹੁੰਦਾ ਉਦੋਂ ਉਹਨੂੰ ਘਰ ਛੱਡਿਆ ਕਿਹਾ ਗਿਆ ਹੈਗਾ। ਪਰ ਜਦੋਂ ਸਮਝ ਆ ਜਾਂਦੀ ਹੈ, ਮਨ ਬਾਹਰਮੁਖੀ ਤੋਂ ਅੰਤਰਮੁਖੀ ਹੁੰਦਾ ਹੈ, ਫਿਰ ਉਹ ਸ਼ਬਦ ਦੀ ਵਿਚਾਰ ਕਰਦਾ ਹੈ, ਫਿਰ ਅਸਲੀ ਜਿਹੜਾ ਨਿੱਜ ਕਰਦੀ ਸਮਝ ਪੈਂਦੀ ਹੈ, ਫਿਰ ਬਾਹਰ ਭੀਤਰ ਸਦਾ ਪ੍ਰਗਾਸ ਹੁੰਦਾ ਹੈ। ਹੁਣ 21 ਦਾ ਜਿਹੜਾ ਹੈਗਾ, 21 ਦਾ ਮਤਲਬ ਵੀ ਇਹੋ ਹੀ ਹੈਗਾ ਕਿ ਜਿਹੜਾ ਧਿਆਨ ਹੈਗਾ, ਦੋ ਵਿਚਾਰ ਜਿਹੜੇ ਪਹਿਲਾਂ ਮਨ ਦੀ ਮਰਜ਼ੀ ਤੇ ਚਿੱਤ ਦੀ ਮਰਜ਼ੀ ਉਹਨੂੰ ਤਿਆਗ ਦਿੰਦਾ ਤੇ ਫਿਰ ਇੱਕ ਧਿਆਨ ਹੋ ਜਾਂਦਾ, ਭਾਵ ਹੁਕਮ ਅਨੁਸਾਰੀ ਹੋ ਜਾਂਦਾ, ਉਹਨੂੰ 21 ਕਿਹਾ ਗਿਆ। ਹੁਣ 21 ਦੀ ਵਿਆਖਿਆ ਵੀ ਗੁਰਬਾਣੀ ਵਿੱਚ ਆਉਂਦੀ ਹੈ। ਜਪਜੀ ਸਾਹਿਬ ਵਿੱਚ ਸ਼ਬਦ ਆਉਂਦਾ ਹੈ, ਇੱਕ ਦੂ ਜੀ ਭਉ ਲੱਖ ਹੋਵੈ, ਲੱਖ ਹੋਵੈ ਲੱਖ 20, ਲੱਖ ਲੱਖ ਗੇੜਾ ਆਖੀਐ ਏਕ ਨਾਮ ਜਗਦੀਸ਼। ਏਤ ਰਾਹ ਪਤ ਪਵੜੀਐ ਚੜੀਐ ਹੋਏ 21, ਸੁਣ ਗੱਲਾਂ ਆਕਾਸ ਕੀ ਕੀਟਾ ਆਈ ਰੀਸ। ਨਾਨਕ ਨਦਰੀ ਪਾਈਐ ਕੂੜੀ ਕੂੜੈ ਠੀਸ। ਦੂਸਰੀਆਂ ਮੱਤਾਂ ਵਿੱਚ ਜਿਵੇਂ ਰਾਮ ਰਾਮ ਕਰਦੇ ਸੀ, ਅੱਲਾ ਅੱਲਾ ਕਰਦੇ ਸੀ, ਅਲੱਖ ਨਿਰੰਜਨ ਕਰਦੇ ਸੀ ਜੋਗੀ, ਤੇ ਆਪਾਂ ਵਾਹਿਗੁਰੂ ਵਾਹਿਗੁਰੂ ਕਰ। ਸਤਿਗੁਰੂ ਜੀ ਕਹਿੰਦੇ ਹਨ ਕਿ ਜੇ ਇੱਕ ਦੀ ਬਜਾਏ ਕਹਿੰਦੇ ਇੱਕ ਤੋਂ 2 ਹੋ ਜਾਣ, 2 ਤੋਂ ਲੱਖ ਹੋ ਜਾਣ, ਲੱਖ ਤੋਂ 20 ਲੱਖ ਹੋ ਜਾਣ, ਲੱਖ ਲੱਖ ਗੇੜਾ ਆਖੀਏ, ਹਰੇਕ ਗੇੜੇ ਦੇ ਵਿੱਚ ਲੱਖ ਲੱਖ ਵਾਰੀ ਉਹ ਵਾਹਿਗੁਰੂ ਵਾਹਿਗੁਰੂ ਨਾਮ ਆਖੀਏ, ਏਕ ਨਾਮ ਜਗਦੀਸ਼। ਫਿਰ ਵਾਹਿਗੁਰੂ ਵਾਹਿਗੁਰੂ ਦਾ ਨਾਮ ਆਖੀਏ ਲੱਖ ਲੱਖ ਹਰੇਕ ਗੇੜੇ ਵਿੱਚ। ਵੀ ਐਨੀਆਂ ਵੀ ਜੇ ਜੀਭਾਂ ਹੋਣ, ਭਾਵ ਅਣਗਿਣਤ ਜੀਭਾਂ ਵੀ ਜੇ ਹੋਣ, ਇਹ ਤਰਾਪਤ ਪਵੜੀਏ ਚੜੀਏ ਹੋਏ ਕਿਸ। ਕਹਿੰਦੇ ਜੇ ਇਸ ਰਸਤੇ 'ਤੇ ਵੀ ਪੈ ਜਾਈਏ ਤਾਂ ਚੜ੍ਹ ਕੇ 21 ਨਹੀਂ ਹੋਇਆ ਜਾ ਸਕਦਾ। ਸੁਣ ਗੱਲਾਂ ਆਕਾਸ ਕੀ ਕੀਟਾ ਆਈ ਰੀਸ। ਨਾਨਕ ਨਦਰੀ ਪਾਈਏ ਕੂੜੀ ਕੂੜਾ ਠੀਸ। ਕਹਿੰਦੇ ਜਿਹੜੇ ਕੀੜੇ ਹੈਗੇ ਉਹਨਾਂ ਨੇ ਜਦੋਂ ਸੁਣਿਆ ਕਿ ਆਕਾਸ਼ਬਾਣੀ ਹੁੰਦੀ ਹੈਗੀ ਆ ਤੇ ਉਹਨਾਂ ਨੇ ਇਹ ਨਵੇਂ ਤਰੀਕੇ ਸ਼ੁਰੂ ਕਰ ਲਏ ਹੈਗੇ ਆ ਤੇ ਉਹ ਰੀਸ ਕਰਨ ਲੱਗ ਪਏ। ਪਰ ਸਤਿਗੁਰੂ ਜੀ ਕਹਿੰਦੇ ਆ ਵੀ ਜਿਹੜੇ ਝੂਠੇ ਹੁੰਦੇ ਆ ਉਹਨਾਂ ਦੀ ਝੂਠਿਆਂ ਦਾ ਝੂਠ ਹੀ ਹੁੰਦਾ ਹੈਗਾ, ਉਹਦੇ ਵਿੱਚ ਸੱਚ ਨਹੀਂ ਹੁੰਦਾ। ਕਿਉਂਕਿ ਜਿਹੜਾ ਸੱਚ ਨਾਨਕ ਨਦਰੀ ਪਾਈ ਹੈ, ਉਹ ਜੇ ਸੱਚੇ ਦੀ ਪਰਮੇਸ਼ਰ ਦੀ ਨਜ਼ਰ ਹੋਵੇ ਤਾਂ ਪਾਇਆ ਜਾਂਦਾ ਹੈ। ਜੇ ਆਪਣੇ ਮੂਲ ਦੇ ਨਾਲ ਆਪਣਾ ਮਨ ਆਪਣੇ ਬਾਹਰਮੁਖੀ ਤੋਂ ਅੰਤਰਮੁਖੀ ਧਿਆਨ ਕਰਕੇ ਗੁਰ ਕੀ ਸੇਵਾ ਸ਼ਬਦ ਵਿਚਾਰ ਕਰੇ ਤਾਂ ਨਦਰ ਹੁੰਦੀ ਹੈ, ਤਾਂ ਇਹਦੀ ਸਮਝ ਆਉਂਦੀ ਹੈ। ਇਸ ਤਰ੍ਹਾਂ ਜਿਹੜਾ ਇੱਕ ਈਸ ਹੈਗਾ, ਇੱਕ ਹੋਣ ਨੂੰ ਹੀ ਇੱਕ ਈਸ ਕਿਹਾ ਗਿਆ ਹੈਗਾ। ਜਿਵੇਂ ਹੁਣ ਨਵਖੰਡ 72 ਪਾਠ ਲੱਗੋ ਦਿਖਾਈ, ਇਹ ਨਵਾਂ ਖੰਡ ਹੈ, 72 ਖੰਡ ਹੈਗਾ। ਇੱਥੇ ਜਿਹੜਾ ਪਾਠ ਹੈਗਾ, ਪਾਠ ਭਾਵ ਜਿਹੜਾ ਸੱਚ ਦਾ ਗਿਆਨ ਹੈਗਾ, ਬਹੁਤ ਜ਼ਿਆਦਾ ਇੱਥੇ ਸ਼ਬਦ ਦੀ ਜਿਹੜੀ ਹੈਗੀ ਆ ਸਮਝ ਮਿਲਦੀ ਹੈ, ਜਾਣਕਾਰੀ ਮਿਲਦੀ ਹੈਗੀ ਆ ਜੇ ਆਪਾਂ ਧਿਆਨ ਇੱਥੇ ਲਾਈਏ, ਜੇ ਆਪਣੇ ਹਿਰਦੇ ਵਿੱਚ ਸ਼ਬਦ ਦੀ ਵਿਚਾਰ ਕਰੀਏ।
ਜਿਵੇਂ ਗੁਰਬਾਣੀ ਦਾ ਬਚਨ ਆਉਂਦਾ ਹੈ, ਅਸ਼ਟ ਧਾਤ ਪਾਤਸ਼ਾਹ ਕੀ ਘੜੀਏ ਸ਼ਬਦ ਵਿਗਾਸ, ਆਪੈ ਪਰਖੇ ਪਾਰਖੂ ਪਵੈ ਖਜ਼ਾਨੇ ਰਾਸ। ਹੁਣ ਅਸ਼ਟਮੀ ਅਸ਼ਟ ਧਾਤ ਕੀ ਕਾਇਆ, ਤਾਂ ਮੈਂ ਅਕੁਲ ਮਹਾਨਿਧੀ ਰਾਇਆ। ਹੁਣ ਜਿਹੜੀ ਜਦੋਂ ਬਿਹਤਰ ਖੰਡ ਵਿੱਚ ਜਦੋਂ ਮਨ ਤੇ ਚਿੱਤ ਇੱਕ ਹੋ ਜਾਂਦੇ ਹਨ ਤੇ ਸ਼ਬਦ ਦੀ ਵਿਚਾਰ ਕਰਦੇ ਨੇ, ਫਿਰ ਜਿਹੜਾ ਹੈ ਨਵਾਂ ਖੰਡ ਕਹਿ ਲਓ, ਨਵਾਂ ਖੰਡ ਕਹਿ ਲਓ, ਵਧੀਆ ਖੰਡ ਕਹਿ ਲਓ, ਮਾਇਆ ਦੇ ਗਿਆਨ ਦੀ ਜਿਹੜੀ ਸੋਝੀ ਹੈ, ਉਹ ਜਦੋਂ ਮਾਇਆ ਦੇ ਗਿਆਨ ਨੂੰ ਆਪਾਂ ਇੱਥੇ ਸਮਝਦੇ ਹੈਗੇ ਆ ਤੇ ਉਹ ਹੌਲੀ ਹੌਲੀ ਫਿਰ ਆਪਾਂ ਨੂੰ ਅੱਗੇ ਜਾ ਕੇ ਦੀ ਸਮਝ ਆਉਂਦੀ ਹੈ। ਹੁਣ ਇੱਥੇ ਕਹਿੰਦੇ ਆ ਕਿ ਅਸ਼ਟ ਧਾਤ ਪਾਤਸ਼ਾਹ ਕੀ। ਹੁਣ ਜਿਹੜੀ ਅਸ਼ਟਮੀ ਅਸ਼ਟ ਧਾਤ ਕੀ ਕਾਇਆ ਗਿਆ ਹੈ, ਜਦੋਂ ਆਪਾਂ ਹਿਰਦੇ ਵਿੱਚ ਸ਼ਬਦ ਦੀ ਵਿਚਾਰ ਕਰਦੇ ਹਾਂ ਤੇ ਉੱਥੋਂ 8 ਗੁਣ ਜਿਹੜੇ ਹੈਗੇ ਆ, ਓਂਕਾਰ, ਸਤਨਾਮ, ਕਰਤਾ ਪੁਰਖ, ਨਿਰਭਉ, ਨਿਰਵੈਰ, ਅਕਾਲ ਮੂਰਤ, ਅਜੂਨੀ, ਸਵੈ ਭੰਗ, ਉਹਨਾਂ ਦੀ ਸਮਝ ਆਉਂਦੀ ਹੈ। ਜਿਹਦੇ ਵਿੱਚ ਉਹ 8 ਗੁਣ ਹੈ ਉਹ ਇੱਕ ਹੈਗਾ, ਪਰ ਜਿਹਦੇ ਵਿੱਚ ਉਹ 8 ਗੁਣ ਨਹੀਂ ਹਨ ਉਹ ਇੱਕ ਨਹੀਂ ਹੈ, ਉਹ ਦਾ ਹੈ। ਅਸ਼ਟ ਧਾਤ ਕੀ, ਇੱਥੇ 8ਵੀਂ ਅਸ਼ਟ ਧਾਤ ਦੀ ਕਾਇਆ ਦੀ ਵਿਆਖਿਆ ਕੀਤੀ ਗਈ। ਅਸ਼ਟ ਧਾਤ ਦੀ ਕਾਇਆ ਬਣਾਉਣੀ ਹੈਗੀ ਆ ਤਾਂ ਉਹਦੇ ਲਈ ਕਰਨਾ ਕੀ ਪਊਗਾ। ਉੱਥੇ ਕਿਹਾ ਗਿਆ ਪਾਠ ਲਗੋ ਅਧਿਕਾਈ, ਇੱਥੇ ਕਿਹਾ ਗਿਆ ਹੈਗਾ ਕਿ ਅਸ਼ਟ ਧਾਤ ਪਾਤਸ਼ਾਹ ਕੀ ਘੜੀਏ ਸ਼ਬਦ ਵਿਗਾਸ। ਆਪਣਾ ਜੇ ਸ਼ਬਦ ਨੂੰ ਘੜੀਏ, ਭਾਵ ਗੁਰਬਾਣੀ ਦੇ ਉਪਦੇਸ਼ ਦੀ ਵਿਚਾਰ ਕਰੀਏ ਤਾਂ ਉਹਦੇ ਨਾਲ ਜਿਹੜਾ ਸ਼ਬਦਾਂ ਦੇ ਗਿਆਨ ਨਾਲ, ਸ਼ਬਦਾਂ ਵਿੱਚ ਜਿਹੜੀ ਸੋਝੀ ਮਿਲਦੀ ਹੈ, ਨਾਨਕ ਭਗਤਾਂ ਸਦਾ ਵਿਗਾਸ, ਉਹਦੇ ਨਾਲ ਹਿਰਦੇ ਵਿੱਚ ਵਿਗਾਸ ਹੁੰਦਾ ਹੈ, ਜਾਣਕਾਰੀ ਮਿਲਦੀ ਹੈ, ਸੋਝੀ ਮਿਲਦੀ ਹੈ, ਜਿਹਦੇ ਨਾਲ ਹਿਰਦੇ ਵਿੱਚ ਖੁਸ਼ੀ ਖੇੜਾ ਪੈਦਾ ਹੁੰਦਾ ਹੈ। ਆਪੇ ਪਰਖੇ ਪਾਰਖੂ ਪਵੇ ਖਜ਼ਾਨੇ ਰਾਸ, ਆਪਣੇ ਹਿਰਦੇ ਵਿੱਚ ਗੁਰਬਾਣੀ ਦੇ ਉਪਦੇਸ਼ ਨੂੰ ਵਿਚਾਰਦਾ ਹੈਗਾ। ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ, ਕਿਉਂ ਗਿਆਨ ਦਾ ਬੰਨਿਆ ਮਨ ਰਹਿੰਦਾ ਹੈਗਾ। ਗੁਰ ਤੋਂ ਬਗੈਰ ਆਪਣੇ ਮੂਲ ਨਾਲ ਜਿੰਨਾ ਚਿਰ ਵਿਚਾਰ ਨਹੀਂ ਕਰਦਾ ਉਹਨਾਂ ਚਿਰ ਗਿਆਨ ਨਹੀਂ ਹੋਣਾ, ਕਿਉਂਕਿ ਉਹਦਾ ਹੀ ਤਾਂ ਧਿਆਨ ਹੈਗਾ। ਦੋ ਮਿਲ ਕਾਰਜ ਉਪਜੈ, ਰਾਮ ਨਾਮ ਸੰਜੋਗ, ਕਿਉਂਕਿ ਦੋਨਾਂ ਦੇ ਮਿਲਣ ਨਾਲ ਇਹ ਕਾਰਜ ਪੂਰਾ ਹੋਣਾ ਹੈਗਾ। ਤੇ ਆਪਣੇ ਆਪ ਨੂੰ ਆਪੇ ਪਰਖਦਾ ਹੈਗਾ ਤੇ ਆਪੇ ਪਾਰਖੂ ਬਣਦਾ ਹੈ ਤੇ ਫਿਰ ਇਹ ਖਜ਼ਾਨੇ ਵਿੱਚ ਪੈ ਜਾਂਦਾ ਹੈਗਾ। ਖਰੇ ਖਜ਼ਾਨੇ ਪਾਈਏ, ਖੋਟੇ ਸੁੱਟੀਏ ਬਾਹਰ ਬਾਹਰ। ਜਦੋਂ ਖਰਾ ਬਣ ਜਾਂਦਾ ਹੈ ਤਾਂ ਫਿਰ ਖਜ਼ਾਨੇ ਵਿੱਚ ਪੈਣ ਦੇ ਲਾਇਕ ਬਣ ਜਾਂਦਾ। ਹੁਣ ਜਿਹੜੀ ਇਸ ਤਰ੍ਹਾਂ ਜਿਹੜੀ ਬੁੱਧੀ ਆ ਉਹਨੂੰ ਘੜਨਾ ਹੈਗਾ ਹਿਰਦੇ ਵਿੱਚ ਬੈਠ ਕੇ, ਤੇ ਇਸ ਤਰ੍ਹਾਂ ਫਿਰ ਇਹ ਜਿਹੜਾ ਸੱਚ ਵਾਲਾ ਸੂਤ ਹੋ ਜਾਣਾ ਤੇ ਇਹ ਨਵਾਂ ਖੰਡ ਨਵਾਂ ਗਿਆਨ ਹੁੰਦਾ ਹੈ ਜਦੋਂ ਕਿਸੇ ਦੇ ਅੰਦਰੋਂ ਪ੍ਰਗਟ ਹੁੰਦਾ ਹੈ। ਤੇ ਇਹ ਸਭ ਤੋਂ ਸ਼੍ਰੇਸ਼ਟ ਗਿਆਨ ਹੁੰਦਾ ਹੈ ਤੇ ਇਹਦੇ ਵਿੱਚ ਸ਼੍ਰੇਸ਼ਟ ਗਿਆਨ ਦੀ ਹੀ ਜਿਹੜੀ ਤਤ ਤੇਲ ਨਾਮ ਕੀ ਬਾਤੀ ਪੇ, ਤੇ ਤਤ ਦਾ ਤੇਲ ਬਣਦਾ ਹੈਗਾ ਤੇ ਨਾਮ ਦੀਆਂ ਫਿਰ ਬਾਤਾਂ ਹੁੰਦੀਆਂ ਹਨ। ਇਸ ਤਰ੍ਹਾਂ ਇਹ ਨਵਾਂ ਖੰਡ ਬਣਦਾ ਹੈਗਾ। ਗਈ ਬਨਾਬਨ ਮਾਹੋ, ਕਰ ਛੋਡੀਏ ਜਾਏ ਜਲਾਹੋ। ਪਰ ਜਦੋਂ ਪਹਿਲਾਂ ਤਾਂ ਇਹ ਬਾਹਰਮੁਖੀ ਧਿਆਨ ਸੀ, ਹੁਣ ਅੰਤਰਮੁਖੀ ਧਿਆਨ ਹੋ ਗਿਆ ਹੈ ਤੇ ਇਸ ਕਰਕੇ ਹੁਣ ਜਿਹੜਾ ਇਹ ਇੱਕ ਈਸ ਬਣ ਗਿਆ ਹੈ। ਰਹਾਓ ਗਜੀ ਨ ਮਿੰਨੀਐ, ਤੋਲ ਨ ਤੁਲੀਏ, ਪਾਚਨ ਸੇਰ ਅਟਾਈ, ਜੋ ਕਰ ਪਾਚਨ ਬੇਗ ਨ ਪਾਵੈ, ਝਗਰ ਕਰੇ ਘਰ ਹਾਈ। ਦਿਨ ਕੀ ਬੈਠ ਖਸਮ ਕੀ ਬਰਕਸ, ਇਹ ਬੇਲਾ ਕਤ ਆਈ, ਛੂਟੇ ਕੁੰਡੇ ਭੀਗੇ ਪੁਰੀਆ, ਚੱਲਿਓ ਜੁਲਾਹਾ ਰਸਾਈ। ਕਹਿੰਦੇ ਇਹ ਜਿਹੜੀ ਅਸੀਂ ਗੱਲ ਕਰ ਰਹੇ ਹਾਂ ਪਾਚਨ ਸੇਰ ਦੀ ਹੈ। ਪਾਚਨ ਸੇਰ ਦਾ ਮਤਲਬ ਪੱਕਾ ਭੋਜਨ, ਬ੍ਰਹਮ ਗਿਆਨੀ ਕਾ ਭੋਜਨ ਗਿਆਨ, ਸੱਚੀ ਬਾਣੀ ਦੀ ਗੱਲ ਕਰਦੇ ਆ। ਕਹਿੰਦੇ ਇਹ ਇਹੋ ਜਿਹੀ ਗੱਲ ਨਹੀਂ ਕਿ ਗਜਾ ਨਾ ਮਿਲਣ ਵਾਲੀ ਗੱਲ ਨਹੀਂ ਹੈ ਤੇ ਨਾ ਤੋਲ ਨਾ ਤੁਲੀਏ, ਤੇ ਨਾ ਇਹਨੂੰ ਤੋਲਿਆ ਜਾ ਸਕਦਾ ਹੈ। ਸਹਿਜ ਕੀ ਕਥ ਕਥਾ ਹੈ ਨਰਾਰੀ, ਤੁਲੀ ਨਾ ਚੜੇ ਜਾਏ ਨਾ ਮੁਕਾਤੀ, ਹਲ ਕੀ ਲੱਗੇ ਨਾ ਭਾਰੀ। ਇਹ ਸਹਿਜ ਕੀ ਅਕਥ ਕਥਾ ਹੈਗੀ ਹੈ ਤੇ ਇਹਨੂੰ ਤੋਲਿਆ ਨਹੀਂ ਜਾ ਸਕਦਾ ਹੈਗਾ। ਇਹ ਵੀ ਗੱਲ ਨਹੀਂ ਹੈ ਕਿ ਹਲਕੀ ਗੱਲ ਹੈਗੀ, ਇਹ ਗੱਲ ਜਿਹੜੀ ਕੀਮਤੀ ਹੈ। ਇਸ ਤਰ੍ਹਾਂ ਇੱਥੇ ਵੀ ਕਿਹਾ ਗਿਆ ਕਿ ਗਾਜਾ ਨਾਲ ਮਿਲਣ ਵਾਲੀ ਗੱਲ ਨਹੀਂ ਹੈ ਤੇ ਨਾ ਇਹ ਤੋਲਣ ਵਾਲੀ ਹੈਗੀ ਹੈ। ਇਹ ਪਾਚਨ ਸੇਰ ਅਟਾਈ ਹੈਗੀ ਹੈ। ਪਾਚਨ ਸੇਰ ਜਿਹੜਾ ਹੈਗਾ ਉਹ ਪੱਕਾ ਭੋਜਨ ਹੈਗਾ। ਅਟਾਈ ਜਿਹੜੀ ਹੈਗੀ ਉਹ ਮਾਇਆ ਹੈਗੀ ਹੈ। ਜਿਹੜੀ ਮਾਇਆ ਹੈ ਜਾਂ ਆਪਣੀ ਜਿਹੜੀ ਬੁੱਧੀ ਹੈਗੀ ਆ ਉਹ ਇਹਦੇ ਵਿੱਚ ਅੜਿੱਕਾ ਹੈਗਾ। ਮਾਇਆ ਜਿਹੜੀ ਹੈ ਸੱਚ ਦਾ ਵਿਰੋਧ ਕਰਦੀ ਹੈ। ਜਿਹੜਾ ਸੱਚਾ ਭੋਜਨ ਹੈਗਾ ਉਹ ਨਾ ਗਜਾ ਨਾਲ ਮਿਣਿਆ ਜਾ ਸਕਦਾ, ਨਾ ਉਹਨੂੰ ਤੋਲਿਆ ਜਾ ਸਕਦਾ। ਹੁਣ ਜਿਹੜਾ ਗੁਰਬਾਣੀ ਦਾ ਉਪਦੇਸ਼ ਹੈਗਾ ਉਹ ਮਨੁੱਖੀ ਮਨ, ਜਿਹੜਾ ਸੰਸਾਰੀ ਮਨ ਦੀਆਂ ਜਿਹੜੀਆਂ ਉਹਦੀਆਂ ਦਲੀਲਾਂ, ਉਹਦੇ ਨਾਲ ਉਹ ਗੁਰਬਾਣੀ ਨੂੰ ਸਮਝਿਆ ਨਹੀਂ ਜਾ ਸਕਦਾ ਤੇ ਨਾ ਹੀ ਉਹਨੂੰ ਤੋਲਿਆ ਜਾ ਸਕਦਾ ਹੈਗਾ, ਕਿਉਂਕਿ ਇਹ ਪੱਕਾ ਭੋਜਨ ਹੈਗਾ ਤੇ ਉਹਦੇ ਕੋਲ ਸੇਰ 2.5 ਹੈਗਾ। ਹੁਣ ਉਹ ਜਿਹੜਾ ਸੰਸਾਰੀ, ਜੇ ਆਪਾਂ ਸਮਝੀਏ ਵੀ 2.5 ਸੇਰ ਦੀ ਗੱਲ ਹੈਗੀ ਆ। 5-25 ਮੋਹ ਮਦ ਮਦਸਰ, ਆਡੀ ਪਰਬਲ ਮਾਇਆ, ਜਨ ਗਰੀਬ ਕੋ ਜੋਰ ਨ ਪਹੁੰਚੇ, ਕਹਾਂ ਕਰੂ ਰਘੂ ਰਾਇਆ। ਜਿਹੜੀ ਮਾਇਆ ਹੈ ਆਡੀ ਹੈਗੀ ਆ, ਇਹ ਸੱਚ ਦੇ ਰਸਤੇ ਵਿੱਚ ਰੋੜਾ ਬਣਦੀ ਹੈ। ਜਿਹੜੇ ਝੂਠ ਨੂੰ ਮੰਨਦੇ ਹਨ, ਜਿਹੜੇ ਭਰਮ ਗਿਆਨੀ ਹਨ, ਜਿਹੜੇ ਅਗਿਆਨੀ ਹਨ, ਉਹ ਇਹ ਜਦੋਂ ਸੱਚ ਦੀ ਗੱਲ ਆਉਂਦੀ ਹੈ, ਕਿਉਂਕਿ ਉਹਨਾਂ ਕੋਲ ਸੰਸਾਰੀ ਬੁੱਧੀ ਹੈਗੀ ਹੈ,
ਤੇ ਇਸ ਕਰਕੇ ਉਹ ਇਹਨੂੰ ਗਜਾਨਾ ਮਿਲਣ ਵਾਲੀ ਜਾਂ ਤਕੜੀ ਵਿੱਚ ਤੋਲਣ ਵਾਲੀ ਗੱਲ ਸਮਝਦੇ ਹਨ। ਹਰਾਮ ਪਦਾਰਥ ਪਾਈਏ ਪਹਿਲੇ ਤਜ ਸਰੀਰ। ਜਦੋਂ ਆਪਾਂ ਮਾਇਆ ਦੇ ਗਿਆਨ ਤੋਂ ਉੱਪਰ ਉੱਠਦੇ ਹਾਂ, ਸਰੀਰ ਦੀ ਮਨੌਤ ਤੋਂ ਉੱਪਰ ਉੱਠਦੇ ਹਾਂ, ਫਿਰ ਇਹ ਪਾਚਨ ਸਰੀਰ ਜਿਹੜਾ ਹੈਗਾ ਨਾ, ਪੱਕਾ ਭੋਜਨ ਹੈਗਾ, ਫਿਰ ਇਹਦੀ ਸਮਝ ਮਿਲਦੀ ਹੈਗੀ ਆ। ਸੰਸਾਰੀ ਬੁੱਧੀ ਹੈ ਉਹਨਾਂ ਚਿਰ ਜਿਹੜੀ ਇਹ ਗੱਲ ਦੀ ਸਮਝ ਨਹੀਂ ਆਉਂਦੀ। ਜੋ ਕਰ ਪਾਚਨ ਵੇਗ ਨਾ ਪਾਵੇ, ਝਗਰ ਘਰੇ ਘਰ ਹਾਈ। ਜਿੰਨਾ ਚਿਰ ਉਹਨੂੰ ਸੱਚ ਦੀ ਸਮਝ ਨਹੀਂ ਆਉਂਦੀ ਹੈਗੀ ਹੈ, ਇਹ ਵਾਦ ਵਿਵਾਦ ਵਿੱਚ ਇਹ ਝਗੜਾ ਕਰਦਾ ਹੈ ਵੀ ਘਰ ਤ੍ਰਿਕੁਟੀ ਵਿੱਚ ਹੈਗਾ ਕਿ ਦਸਮ ਦੁਆਰ ਹਿਰਦੇ ਵਿੱਚ ਹੈਗਾ। ਇਹਨੂੰ ਇਹ ਸਮਝ ਨਹੀਂ ਆਉਂਦੀ ਹੈਗੀ, ਇਹ ਵਾਦ ਵਿਵਾਦ ਵਿੱਚ ਹੀ ਪਿਆ ਰਹਿੰਦਾ ਹੈਗਾ। ਹੁਣ ਬੇਗ ਸ਼ਬਦ ਦਾ ਵੀ ਅਰਥ ਆਉਂਦਾ, ਉਡੋ ਨਾ ਕਾਗਾ ਕਾਰੇ, ਬੇਗ ਮਲੀਜੇ ਆਪਣੇ ਰਾਮ ਪਿਆਰੇ। ਹੁਣ ਉੱਥੇ ਵੀ ਜਿਹੜੀ ਬੁੱਧੀ ਕਹਿ ਰਹੀ ਹੈਗੀ ਆ, ਮਨ ਨੂੰ ਸਮਝਾ ਰਹੀ ਹੈ ਕਿ ਤੂੰ ਹਿਰਦੇ ਵਿੱਚ ਬਹਿ ਜਾ। ਇੱਥੇ ਆਪਾਂ ਨੂੰ ਜਿਹੜਾ ਆਪਣਾ ਰਾਮ ਆ ਉਹਦੀ ਸਮਝ ਆਏਗੀ, ਉਹਦਾ ਗਿਆਨ ਮਿਲੇਗਾ। ਪਰ ਉਹ ਕਾਲਾ ਹੁੰਦਾ, ਕਾਲਾ ਹੋਣ ਕਰਕੇ ਉਹ ਮੁੜ ਤ੍ਰਿਕੁਟੀ 'ਚ ਜਾਂਦਾ ਹੈ। ਤ੍ਰਿਕੁਟੀ 'ਚ ਉਹਦਾ ਫਿਰ ਬੁੱਧੀ ਦਾ ਨਾਸ ਹੋ ਜਾਂਦਾ ਹੈ, ਫਿਰ ਮੁੜ ਜਨਮ ਦੇ ਚੱਕਰਾਂ ਵਿੱਚ ਪਿਆ ਰਹਿੰਦਾ ਹੈ। ਜਿਹੜਾ ਸੱਚਾ ਭੋਜਨ ਆ, ਜਿੰਨਾ ਚਿਰ ਉਹਨੂੰ ਪਾਉਂਦਾ ਨਹੀਂ ਹੈਗਾ, ਉਨਾ ਚਿਰ ਇਹ ਝਗਰ ਘਰੇ ਘਰ ਆਈ, ਉਨਾ ਚਿਰ ਇਹ ਝਗੜਾ ਹੀ ਕਰਦਾ ਹੈ ਦੂਸਰਿਆਂ ਦੇ ਨਾਲ। ਨਾ ਇਹਨੂੰ ਆਪ ਸਮਝ ਹੈ, ਨਾ ਦੂਸਰਿਆਂ ਨੂੰ ਕੁਝ ਸਮਝਾ ਸਕਦਾ ਹੈ। ਸੰਸਾਰੀ ਦੁਨੀਆ ਦੀਆਂ ਵਿਚਾਰਧਾਰਾ ਹੈਗੀਆਂ, ਉਹਨਾਂ ਦੇ ਵਿੱਚੋਂ ਇਹ ਜਿਹੜਾ ਗਿਆਨ ਲਿਆ ਹੈ ਉਹਦੇ ਨਾਲ ਹੀ ਸਮਝਣ ਦੀ ਕੋਸ਼ਿਸ਼ ਕਰਦਾ ਹੈ। ਇਸ ਕਰਕੇ ਇਹਨੂੰ ਗੁਰਬਾਣੀ ਦੀ ਸਮਝ ਨਹੀਂ ਆਉਂਦੀ। ਝਗੜਾ ਕਰਕੇ ਫਿਰ ਇਸ ਤਰ੍ਹਾਂ ਇਹ ਆਪਣਾ ਬੁੱਧੀ ਦਾ ਨੁਕਸਾਨ ਕਰਦਾ ਰਹਿੰਦਾ ਹੈ। ਦਿਨ ਕੀ ਬੈਠ ਖਸਮ ਕੀ ਬਰਕਸ, ਇਹ ਬੇਲਾ ਕਤ ਆਈ, ਛੂਟੇ ਕੁੰਡੇ ਭੀਗੇ ਪੁਰੀਆ, ਚੱਲਿਓ ਜਲਾਹਾ ਰਿਸਾਈ। ਕਹਿੰਦੇ ਦਿਨ ਦੀ ਬੈਠ, ਜਿਹੜਾ ਦਿਨ ਹੈਗਾ ਜਦੋਂ ਕਿਸੇ ਦੇ ਅੰਦਰ ਸੱਚ ਦਾ ਗਿਆਨ ਪ੍ਰਗਟ ਹੁੰਦਾ ਹੈ, ਉਹ ਦਿਨ ਹੈਗਾ। ਤੇ ਰਹਿਣ ਜਿਹੜਾ ਜਿੰਨਾ ਚਿਰ ਆਪਣੇ ਅੰਦਰ ਅਗਿਆਨਤਾ ਉਹਨੂੰ ਰਹਿਣ ਕਿਹਾ ਗਿਆ ਹੈਗਾ। ਤੇ ਜਦੋਂ ਆਪਣੇ ਅੰਦਰ ਗਿਆਨ ਪੈਦਾ ਹੋ ਜਾਂਦਾ, ਕਹਿੰਦਾ ਦਿਨ ਚੜ੍ਹ ਗਿਆ। ਦਿਨ ਚੜ੍ਹੇ ਉਹਨੂੰ ਰੌਸ਼ਨੀ ਵਿੱਚ ਸਾਰਾ ਕੁਛ ਨਜ਼ਰ ਆਉਂਦਾ। ਇਸੇ ਤਰ੍ਹਾਂ ਜਦੋਂ ਅੰਦਰ ਗਿਆਨ ਦਾ ਪ੍ਰਗਾਸ ਹੁੰਦਾ ਹੈ ਤਾਂ ਫਿਰ ਇਹ ਦਿਨ ਚੜ੍ਹ ਜਾਂਦਾ। ਫਿਰ ਜਦੋਂ ਕਹਿੰਦਾ ਦਿਨ ਚੜ੍ਹ ਜਾਂਦਾ, ਫਿਰ ਇਹ ਬੈਠ ਜਾਂਦਾ ਹੈ, ਹਿਰਦੇ ਵਿੱਚ ਟਿਕ ਜਾਂਦਾ ਹੈ। ਖਾਸਮ ਕੀ ਬਰਕਸ, ਇਹ ਵੇਲਾ ਕਤ ਹੈ। ਕਹਿੰਦੇ ਕਦੋਂ ਇਹ ਤੇ ਖਾਸਮ ਦੀ ਬਖਸ਼ਿਸ਼ ਹੋਊਗੀ, ਇਹ ਵੇਲਾ ਕਦੋਂ ਆਊਗਾ। ਛੂਟੇ ਕੁੰਡੇ ਭੀਗੇ ਪੁਰੀਆ। ਪਰ ਜੇ ਕਹਿੰਦੇ ਇਹ ਕੁੰਡੇ ਕੀ ਹੈਗਾ, ਹੁਣ ਜੇ ਤੋਂ ਕਹਿੰਦੇ ਤ੍ਰਿਕੁਟੀ ਛੁੱਟ ਜਾਵੇ, ਭੀਗੇ ਪੁਰੀਆ, ਫਿਰ ਇਹ ਆਪਣਾ ਪੂਰੀ ਜਿਹੜੀ ਹਿਰਦਾ ਆਕਾਸ਼ ਆ ਉਹਦੇ ਵਿੱਚ ਇਹ ਮਨ ਭਿੱਜ ਜਾਂਦਾ ਹੈ। ਚੱਲਿਓ ਜਲਾਹਾ ਰਿਸਾਈ। ਜਿਹੜਾ ਲਾਹਾ ਲੈਣ ਆਇਆ ਹੈਗਾ ਉਹਦੇ ਵਿੱਚ ਰਸ ਪੈਦਾ ਹੋ ਜਾਂਦਾ ਹੈਗਾ। ਪਰ ਜਿੰਨਾ ਚਿਰ ਇਹਦਾ ਧਿਆਨ ਤ੍ਰਿਕੁਟੀ ਵਿੱਚ ਹੈਗਾ, ਧਿਆਨ ਬਾਹਰ ਮੁਖੀ ਹੈ ਤੇ ਭਿੱਜਦਾ ਨਹੀਂ, ਮਨ ਭਿੱਜਦਾ ਨਹੀਂ ਹੈ ਜਿੰਨਾ ਚਿਰ ਇਹਦੇ ਅੰਦਰ ਗਿਆਨ ਨਹੀਂ ਹੁੰਦਾ ਹੈ। ਹਰ ਮੇਰੀ ਪ੍ਰੀਤ ਰੀਤ ਹਰ ਮੇਰੀ ਕਥਾ ਕਹਾਣੀ ਜੀ, ਗੁਰ ਪ੍ਰਸਾਦੀ ਮੇਰਾ ਮਨ ਭੀਜੇ, ਇਹਾ ਸੇਵਾ ਬਣੀ ਜੀ। ਜਦੋਂ ਜਿਹੜਾ ਮਨ ਹੈਗਾ ਬਾਹਰ ਮੁਖੀ ਤੋਂ ਅੰਤਰਮੁਖੀ ਧਿਆਨ ਕਰਦਾ ਹੈ, ਫਿਰ ਇਹਦੀ ਆਪਣਾ ਜਿਹੜਾ ਮੂਲ ਹਾਰ ਆ ਉਹਦੇ ਨਾਲ ਪ੍ਰੀਤ ਹੋ ਜਾਂਦੀ ਹੈ, ਹੁਕਮ ਅਨੁਸਾਰ ਚੱਲਦਾ ਹੈਗਾ। ਹਰੇਕ ਜੀਵ ਆਤਮਾ ਦੀ ਕਹਾਣੀ, ਉਹਨੇ ਹਰ ਨੂੰ ਮਿਲਣਾ ਹੈਗਾ ਤੇ ਹਰ ਬਣਨਾ ਹੈਗਾ। ਤੇ ਇਹੀ ਸਾਰਿਆਂ ਦੀ ਕਹਾਣੀ ਹੈ। ਇਹੋ ਹੀ ਹਰ ਕੀ ਕਥਾ ਅਨਾਹਦ ਬਾਣੀ ਹੈਗੀ ਹੈ। ਗੁਰ ਪ੍ਰਸਾਦ ਮੇਰਾ ਮਨ ਭੀਨਾ, ਇਹਾ ਸੇਵਾ ਬਣੀ ਜੀਓ। ਗਿਆਨ ਦੀ ਕਿਰਪਾ ਦੇ ਨਾਲ ਜਦੋਂ ਮਨ ਭਿੱਜਦਾ ਹੈਗਾ, ਇਹ ਸੇਵਾ ਬਣਦੀ ਹੈ। ਇਹ ਸੇਵਾ ਕਰਨੀ ਹੈਗੀ ਆ। ਛੂਟੇ ਕੁੰਡੇ ਭੀਗੇ ਪੁਰੀਆ। ਤੇ ਜੇ ਤ੍ਰਿਕੁਟੀ ਛੁੱਟ ਜਾਵੇ ਤੇ ਫਿਰ ਇਹਦਾ ਹਿਰਦਾ ਭਿੱਜ ਜਾਂਦਾ ਹੈਗਾ। ਚੱਲਿਓ ਜੁਲਾਹਾ ਰਿਸਾਈ। ਫਿਰ ਜਿਹੜਾ ਜੁਲਾਹਾ ਜਿਹੜਾ ਪਹਿਲਾਂ ਇਹ ਹੁਕਮ ਦਾ ਵਿਰੋਧ ਕਰਦਾ ਹੈ, ਫਿਰ ਇਹਦੇ ਵਿੱਚ ਰਸ ਪੈਦਾ ਹੋ ਜਾਂਦਾ ਹੈ। ਕਿਉਂਕਿ ਤੀਨ ਨਦੀ ਤੈ ਤ੍ਰਿਕੁਟੀ ਮਾਹੇ, ਐਹਨਸ ਕਸਮਲ ਧੋਵੇ ਨਾਹੀ। ਹੁਣ 3 ਨਦੀਆਂ ਜਿਹੜੀਆਂ ਇਹ ਤ੍ਰਿਕੁਟੀ ਵਿੱਚ ਹੈਗਾ। ਇੱਕ ਤਾਂ ਅੱਖਾਂ ਆਪਾਂ ਨੂੰ ਚੱਕਰ 'ਚ ਪਾਉਣੀਆਂ ਹੈਗੀਆਂ, ਜੋ ਕੁਛ ਦਿਸਦਾ ਹੈ ਵਧੀਆ ਲੱਗਦਾ ਹੈ। ਤੇ ਇਸੇ ਤਰ੍ਹਾਂ ਜਿਹੜੇ ਆਪਣੇ ਕੰਨ ਹੈਗੇ, ਜਿਹੜਾ ਕੁਛ ਆਪਾਂ ਸੁਣਦੇ ਆ ਉਹਦਾ ਆਪਣੇ ਆਪ 'ਤੇ ਅਸਰ ਹੈਗਾ। ਤੇ ਜਿਹੜੀਆਂ 2 ਨਾਸਿਕਾਵਾਂ ਹੈਗੀਆਂ, ਇਹ ਤਿੰਨਾਂ ਦਾ ਜਿਹੜਾ ਕਨੈਕਸ਼ਨ ਹੈਗਾ ਇਹ ਤ੍ਰਿਕੁਟੀ ਵਿੱਚ ਹੈਗਾ। ਤੇ ਜੋ ਕੁਛ ਸੁੰਘਦੇ ਹੈਗੇ ਉਹਦੇ ਨਾਲ ਜਿਹੜਾ ਗੰਧ ਸੁਗੰਧ ਹੈਗੀ ਆ ਉਹਦਾ ਅਸਰ ਪੈਂਦਾ। ਹੁਣ ਇਹ ਤਿੰਨਾਂ ਦਾ ਅਸਰ ਹੈਗਾ ਆਪਣੇ 'ਤੇ। ਹੁਣ ਇੱਥੇ ਜੇ ਕਹੀਏ ਕਿ ਆਪਾਂ ਮਨ ਨੂੰ ਧੋ ਲਈਏ, ਇੱਥੇ ਤਾਂ ਮਨ ਬਾਹਰ ਦੀਆਂ ਚੀਜ਼ਾਂ ਨਾਲ ਜੁੜਦਾ ਹੈ ਤੇ ਉਹਨੂੰ ਧੋਤਾ ਨਹੀਂ ਜਾ ਸਕਦਾ। ਕਿਸੇ ਚੀਜ਼ ਨੂੰ ਧੋਣਾ ਹੋਵੇ ਤਾਂ ਉਹ ਤੋਂ ਸੁਪੀਰੀਅਰ ਚੀਜ਼ ਚਾਹੀਦੀ ਹੈ। ਸ਼ੋਸ਼ੀ ਨਲੀ ਤੰਤ ਨਹੀਂ ਨਿਕਸੇ, ਨਤਰ ਰਹੀ ਉਰਝਾਈ, ਛੋੜ ਪਸਾਰ ਇਹਾਂ ਰੋ ਬਪਰੀ, ਕਹੋ ਕਬੀਰ ਸਮਝਾਈ। ਭਗਤ ਕਬੀਰ ਜੀ ਉਪਦੇਸ਼ ਕਰਦੇ ਹਨ ਕਿ ਤ੍ਰਿਕੁਟੀ ਨੂੰ ਛੱਡ ਕੇ, ਕਿਉਂਕਿ ਤ੍ਰਿਕੁਟੀ ਵਿੱਚ ਜਿੰਨਾ ਚਿਰ ਧਿਆਨ ਆਪਣਾ ਜਾਂਦਾ ਹੈ, ਸੰਸਾਰ ਨਾਲ ਜੁੜਦਾ ਹੈ, ਇੱਥੇ ਜਿਹੜੀ ਬੁੱਧੀ ਹੈਗੀ, ਜਿਹੜੀ ਅਕਲ ਹੈਗੀ, ਉਹ ਬਾਹਰ ਮੁਖੀ ਹੁੰਦੀ ਹੈ ਤੇ ਬਾਹਰ ਦੀਆਂ ਚੀਜ਼ਾਂ ਦੇ ਵਿੱਚ ਹੀ ਫਸੀ ਰਹਿੰਦੀ ਹੈਗੀ ਆ।
ਤੇ ਉਹਦੇ ਵਿੱਚ ਸੱਚ ਦਾ ਗਿਆਨ ਪੈਦਾ ਨਹੀਂ ਹੋ ਸਕਦਾ ਜੇ ਆਪਾਂ ਉੱਥੇ ਬੈਠ ਕੇ ਗੁਰਬਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਪਰ ਜਦੋਂ ਆਪਣਾ ਸੰਸਾਰ ਨਾਲ ਆਪਣਾ ਲਿੰਕ ਟੁੱਟ ਜਾਂਦਾ ਹੈ, ਆਪਣਾ ਧਿਆਨ ਬਾਹਰਮੁਖੀ ਤੋਂ ਅੰਤਰਮੁਖੀ ਹੋ ਜਾਂਦਾ ਹੈ, ਇੱਕ ਮਨ ਇੱਕ ਚਿੱਤ ਹੋ ਕੇ ਸ਼ਬਦ ਦੀ ਵਿਚਾਰ ਕਰਦੇ ਹਾਂ, ਜੋ ਜਿਹੜਾ ਗਿਆਨ ਮਿਲਦਾ ਹੈ ਉਹਦੇ ਨਾਲ ਇਸ ਚੀਜ਼ਾਂ ਦੀ ਸਮਝ ਆਉਂਦੀ ਹੈ। ਅਲਪ ਸੁਖ ਛਾੜ ਪਰਮ ਸੁਖ ਪਾਵਾ, ਤਬ ਇਹ ਤ੍ਰਿਆ ਉਹ ਕੰਤ ਕਹਾਵਾ। ਜਦੋਂ ਜਿਹੜਾ ਸੰਸਾਰੀ ਸੁੱਖਾਂ ਨੂੰ ਛੱਡ ਲੈਂਦੀ ਬੁੱਧੀ, ਫਿਰ ਇਹ ਪਰਮ ਸੁੱਖ ਨੂੰ ਦੀ ਪ੍ਰਾਪਤੀ ਹੋ ਜਾਂਦੀ ਹੈ, ਫਿਰ ਇਹ ਤ੍ਰਿਆ ਬਣ ਜਾਂਦੀ ਹੈ ਤੇ ਜਿਹੜਾ ਹੁਕਮ ਉਹ ਕੰਤ ਬਣ ਜਾਂਦਾ ਹੈ। ਜਦੋਂ ਬੁੱਧੀ ਵਿਵੇਕ ਬੁੱਧ ਬਣ ਜਾਂਦੀ ਹੈ ਗੁਰਬਾਣੀ ਦਾ ਗਿਆਨ ਲੈ ਕੇ, ਗੁਰਮਤਿ ਦਾ ਗਿਆਨ ਲੈ ਕੇ, ਤਾਂ ਇਹ ਫਿਰ ਤ੍ਰਿਆ ਬਣ ਜਾਂਦੀ ਹੈ। ਤ੍ਰਿਆ ਦਾ ਮਤਲਬ ਹੈਗਾ ਇਹ ਹੁਕਮ ਅਨੁਸਾਰ ਚੱਲਦੀ ਆ। ਹੋਰ ਕੋਈ ਤ੍ਰਿਆ ਦਾ ਮਤਲਬ ਇਸਤਰੀ ਨਹੀਂ ਹੁੰਦਾ ਹੈਗਾ। ਤ੍ਰਿਆ ਦਾ ਮਤਲਬ ਹੁੰਦਾ ਹੈ ਬੁੱਧੀ, ਅਕਲ, ਚੋਰ। ਲਿੰਗ ਪਲਿੰਗ ਦਾ ਭੇਦ ਹੈਗਾ। ਹੁਣ ਜਦੋਂ ਗੁਰਮਤਿ ਕਹਿੰਦੇ ਆ ਜਾਂ ਵਿਵੇਕ ਬੁੱਧ ਕਹਿੰਦੇ ਆ ਤਾਂ ਉਹ ਇਸਤਰੀ ਲਿੰਗ ਬਣ ਜਾਂਦਾ। ਵਿਵੇਕ ਕਹਿੰਦੇ ਆ ਤੇ ਉਹ ਪੁਲਿੰਗ ਬਣ ਜਾਂਦਾ ਹੈ। ਪਰ ਜਦੋਂ ਗਿਆਨ ਦੇ ਲੈਵਲ 'ਤੇ ਗੱਲ ਕਰਦੇ ਆ ਤਾਂ ਉੱਥੇ ਲਿੰਗ ਭੇਦ ਨਹੀਂ ਹੁੰਦਾ ਹੈ। ਜਿਸ ਨੂੰ ਤੂੰ ਜਣਾ ਹੈ ਸੋਈ ਜਨ ਜਾਣੈ, ਹਰ ਗੁਣ ਸਦ ਹੀ ਆਖ ਵਖਾਣੇ। ਜਿਸ 'ਤੇ ਪਰਮੇਸ਼ਰ ਦੀ ਕਿਰਪਾ ਹੁੰਦੀ ਹੈ ਉਹ ਸੱਚ ਦੇ ਗੁਣ ਵਿਖਾਣ ਕਰਦਾ ਹੈ ਅਤੇ ਉਹਨੂੰ ਆਪ ਹੀ ਜਣਾਉਂਦਾ ਹੈ ਅਤੇ ਫਿਰ ਜਿਵੇਂ ਉਹ ਬੁਲਾਉਂਦਾ ਹੈ ਉਹ ਬੋਲਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।